ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਲੂ ਭੁਜੀਆ ਬਣਾਉਣ ਲੱਗੇ ਆ। ਜੋ ਆਪਾਂ ਇਹਦੇ ਲਈ ਸਮਾਨ ਲਿਆ ਆਪਾਂ ਉਹ ਦੇਖ ਲਈਏ। ਆਪਾਂ 4 ਤੋਂ 5 ਆਲੂ ਲੈ ਲਏ, ਮੀਡੀਅਮ ਸਾਈਜ਼ ਦੇ 5 ਆਲੂ ਆ ਇਹ। ਪੰਜਾਂ ਨੂੰ ਇਹਨਾਂ ਨੂੰ ਕੱਟ ਲਿਆ ਤੇ ਇਹਨਾਂ ਨੂੰ ਫਿਰ ਆਪਾਂ ਚੰਗੀ ਤਰ੍ਹਾਂ ਮੈਸ਼ ਕਰਨਾ ਆ। ਤੇ 5 ਆਲੂ ਲੈ ਲਏ ਆ। ਤੇ ਜਿਹੜਾ ਆਪਾਂ ਬੇਸਣ ਵਾ ਉਹ ਆਪਾਂ ਦੇਖਾਂਗੇ ਵੀ ਆਲੂਆਂ ਦੇ ਵਿੱਚ ਪਾਣੀ ਕਿੰਨੇ ਕਿਸ ਹਿਸਾਬ ਦਾ ਆ ਤੇ ਉਸ ਹਿਸਾਬ ਨਾਲ ਆਪਾਂ ਬੇਸਣ ਪਾਵਾਂਗੇ ਇਹਦੇ ਵਿੱਚ। ਮੈਂ ਪੌਣੀ ਕੌਲੀ ਬੇਸਣ ਦੀ ਲਈ ਆ ਇਹ। 5 ਆਲੂਆਂ ਲਈ ਪੌਣੀ ਕੌਲੀ ਬੇਸਣ ਦੀ ਲਈ ਆ। ਇੱਕ ਅੱਧਾ ਪੌਣਾ ਚਮਚਾ ਲੈ ਲਿਆ ਲਾਲ ਮਿਰਚ ਦਾ, ਅੱਧਾ ਚਮਚਾ ਹਲਦੀ ਲੈ ਲਿਆ। ਤੇਲ ਆਪਾਂ ਲੈ ਇਹਨੂੰ ਹਿਸਾਬ ਨਾਲ ਦੇਖ ਕੇ ਪਾਵਾਂਗੇ। ਆਮਚੂਰ ਪਾਊਡਰ ਅੱਧਾ ਚਮਚਾ ਲੈ ਲਿਆ, ਅੱਧਾ ਚਮਚਾ ਕਾਲੀ ਮਿਰਚ ਲਈ ਆ ਤੇ ਸਵਾਦ ਅਨੁਸਾਰ ਲੂਣ ਲਿਆ, ਅੱਧਾ ਪੌਣਾ ਚਮਚਾ ਲੂਣ ਦਾ ਆ ਇਹ। ਇਹਨਾਂ ਨੂੰ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਨਾ ਹੈ। ਆਲੂ ਨੂੰ ਆਪਾਂ ਚੰਗੀ ਤਰ੍ਹਾਂ ਆਟੇ ਵਾਂਗੂ ਗੁੰਨਣਾ ਹੈ, ਜਿਹਦੇ ਵਿੱਚ ਕੋਈ ਵੀ ਗੰਢ ਨਹੀਂ ਰਹਿਣੀ ਚਾਹੀਦੀ। ਆਪਣੇ ਆਲੂ ਸਾਰੇ ਮੈਸ਼ ਹੋ ਗਏ ਚੰਗੀ ਤਰ੍ਹਾਂ, ਪੂਰੀ ਤਰ੍ਹਾਂ ਇਹਨਾਂ ਆਟੇ ਵਾਂਗੂ ਗੁੰਨਣੇ ਆ, ਨਹੀਂ ਤਾਂ ਇਹ ਮਸ਼ੀਨ 'ਚ ਰੁਕੀ ਜਾਣੀ ਫਿਰ ਜਾ ਕੇ। ਤੇ ਆਪਾਂ ਜਿਹੜੇ ਮਸਾਲੇ ਲਏ ਆ ਉਹ ਛਾਣ ਕੇ ਲਵਾਂਗੇ। ਲਾਲ ਮਿਰਚ, ਨਮਕ, ਇਹ ਅਮਚੂਰ ਪਾਊਡਰ, ਹਲਦੀ ਪਾਊਡਰ, ਕਾਲੀ ਮਿਰਚ। ਬੇਸਣ ਜਿਹੜਾ ਆਪਾਂ ਇਹਨੂੰ ਵੀ ਛਾਣ ਕੇ ਲਵਾਂਗੇ। ਤੈਨੂੰ ਆਪਾਂ ਉਸ ਹਿਸਾਬ ਨਾਲ ਦੇਖ ਕੇ ਪਾਉਣਾ ਹੈ ਜਿੰਨਾ ਕਿ ਇਹਦੇ ਵਿੱਚ ਸੈੱਟ ਹੋ ਸਕੇ। ਆਟਾ ਆਪਾਂ ਜ਼ਿਆਦਾ ਸਖਤ ਨਹੀਂ ਗੁੰਨਣਾ ਇਹਦਾ, ਨਾ ਨਰਮ ਗੁੰਨਣਾ ਬਹੁਤਾ। ਰੋਟੀ ਦੇ ਨਾਲੋਂ ਥੋੜਾ ਜਿਹਾ ਨਰਮ ਰੱਖਣਾ ਆਟਾ, ਜਿਹੜਾ ਮਸ਼ੀਨ ਦੇ ਵਿੱਚ ਸਹੀ ਹੈ ਇਹਨੂੰ ਸੇਵੀਆਂ ਬਣ ਸਕਣਗੀਆਂ। ਸਾਰਾ ਜਿੰਨਾ ਮੈਦਾ ਲੱਗੂਗਾ ਆਪਾਂ ਦੇਖ ਕੇ ਇੰਨਾ ਛਾਣ ਲਵਾਂਗੇ ਬੇਸਣ। ਸੌਰੀ, ਅੱਧਾ ਮੈਦਾ ਪਾਇਆ ਇਹਦੇ ਵਿੱਚ, ਬੇਸਣ ਪਾਇਆ ਇਹਦੇ ਵਿੱਚ, ਤੇ ਆਪਾਂ ਤੇਲ ਥੋੜਾ ਪਾਵਾਂਗੇ ਇਹਦੇ ਵਿੱਚ। ਹੁਣ 3 ਤੋਂ 4 ਚਮਚੇ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਗੁੰਨ ਕੇ ਦੇਖਾਂਗੇ, ਜੇ ਲੋੜ ਪਈ ਤਾਂ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ ਬੇਸਣ। ਆਪਣਾ ਆਟਾ ਗੁੰਨ ਕੇ ਤਿਆਰ ਹੋ ਗਿਆ ਆ। ਬੇਸਣ ਬਿਲਕੁਲ ਐਨ ਪੂਰਾ ਹੀ ਆਇਆ। ਪੂਰੀ ਕੌਲੀ ਬੇਸਣ ਦੀ, ਪੌਣੀ ਕੌਲੀ ਆਪਣੀ ਲੱਗ ਗਈ ਆ 5 ਆਲੂਆਂ ਦੇ ਵਿੱਚ। ਤੇ ਆਪਾਂ 3 ਤੋਂ 4 ਚਮਚੇ ਦੇ ਵਿੱਚ ਤੇਲ ਦੇ ਪਾਏ ਤੇ ਬਾਕੀ ਤੇਲ ਵੀ ਆਪਣਾ ਬਚ ਗਿਆ। ਤੇ ਆਪਾਂ ਰੱਖਾਂਗੇ ਮਸ਼ੀਨ ਚਲਾਉਣ ਨੂੰ, ਤਾਂ ਥੋੜਾ ਜਿਹਾ ਹੱਥ ਨੂੰ ਲਾਉਣਾ ਪੈਣਾ ਹੈ। ਤੇ ਇਧਰ ਆਪਾਂ ਤੇਲ ਗਰਮ ਰੱਖ ਦਈਏ। ਅਗਰ ਆਪਣਾ ਤੇਲ ਗਰਮ ਹੁੰਦਾ ਜਦ ਤੇ ਆਪਾਂ ਮਸ਼ੀਨ ਨੂੰ ਥੋੜਾ ਜਿਹਾ ਤੇਲ ਲਾ ਲਈਏ। ਮਸ਼ੀਨ ਤੇ ਜਾਲੀ ਤੁਸੀਂ ਆਪਣੇ ਹਿਸਾਬ ਦੇ ਨਾਲ ਦੇਖਣੀ ਆ, ਬਰੀਕ ਲਾਉਣੀ ਆ ਜਾਂ ਮੋਟੀ ਲਾਉਣੀ। ਮੈਂ ਥੋੜੀ ਬਰੀਕ ਤੋਂ ਥੋੜੀ ਜਿਹੀ ਜਿਹੜੀ ਮੋਟੀ ਉਹ ਲਾਈ ਆ। ਉਹਨਾਂ ਨੂੰ ਆਪਾਂ ਥੋੜਾ ਤੇਲ ਲਾ ਲੈਂਦੇ ਆ ਤਾਂ ਕਿ ਇਹਦੇ ਵਿੱਚ ਉਹ ਜੰਮੂਗਾ ਨਾ ਬੇਸਣ ਦਾ ਜਿਹੜਾ ਘੋਲ ਆਪਾਂ ਬਣਾਇਆ। ਤਾਂ ਆਪਾਂ ਥੋੜਾ ਜਿਹਾ ਹੱਥ ਨੂੰ ਤੇਲ ਲਾਵਾਂਗੇ ਤੇ ਆਪਣੇ ਹੱਥ ਨੂੰ ਇਹ ਬੇਸਣ ਦਾ ਜਿਹੜਾ ਚੰਬੜੂਗਾ ਨਾ ਘੋਲ, ਇਹਨੂੰ ਚੰਗੀ ਤਰ੍ਹਾਂ ਆਪਾਂ ਭਰ ਲੈਣਾ ਹੈ। ਇਹ ਦੇਖ ਲਓ ਵੀ ਇੰਨਾ ਕੁ ਆਪਾਂ ਨੂੰ
ਨਰਮ ਚਾਹੀਦਾ ਆਟਾ ਇਹਦਾ, ਤਾਂ ਕਿ ਜੋ ਜਿਹੜਾ ਨਾ ਮਸ਼ੀਨ 'ਚੋਂ ਸੌਖਾ ਨਿਕਲ ਸਕੇ। ज़्यादा सख्त नहीं चाहिए, ज़्यादा नरम भी नहीं चाहिए। तो आप समान पा के इनू कस लिया। तो पहले आप चेक कर लीए भी अपना तेल किवें हो गया गर्म कि नहीं। ये आप थोड़ा जिहा बेसन का टुकड़ा पावांगे। तेल अपना हजे गर्म होया नहीं पूरा, तो आप अद्धे मिनट लिए होर गर्म करांगे तेल नूं। ते जद तक आप वेट करते हैं। इसकी तेल अपना गर्म हो गया आ। ते इहदे विच आपां जिन्नियां दे विच आप सेवियां पैणगियां आपां उन्नियां ही पाउणियां, वाधू नहीं पाउणियां। झग खत्म होने तक आपां इहनूं देखांगे पक्का लगदा। इस तरह इहनूं आपां तल लवांगे। तो जी आपां इन्हां नूं गोल्डन ब्राउन होने तक तल लिया। तो बाकी भी सारे बेसन दी आपां इसे तरह बना लेंगे। तो बाकी भी बेसन आपां सारे इसे तरह बना के फिर आपां दिखालदे उहदे उत्ते की समान आपां पाउणा है। हाँ जी, आपां सारियां सेवियां जिहड़ियां बना के तैयार कर लईआं। जिन्ना भी बेसन सीगा उहदा भुजिया बना लिया। ये देख लो भी एक कौली ते 5 आलूआं दे विचों किन्ना भुजिया अपना बन के तैयार हो गया। हाँ जी, अपना भुजिया बन के तैयार हो गया। तो इहनूं तुसीं इस तरह भी खा सकते हैं। तो देखो ये किन्ना क्रिस्पी बनिया। जे तुसीं इहनूं चाहो तो इहदे विच जिवें कि आपां हुण लगे इहदे विच थोड़ी जी लाल मिर्च पावांगे। जे इहनूं थोड़ा होर तिखा बनाउणा तो लाल मिर्च इहदे विच पावांगे आपां। 1 चमचे के करीब आपां लाल मिर्च पाती। थोड़ा जिहा आपां नमक पावांगे। चाट मसाला, ਤੇ ਇਹਦੇ ਵਿੱਚ ਆਪਾਂ ਥੋੜੀ ਜਿਹੀ ਚਿਪਸ ਪਾਵਾਂਗੇ। ਇਹ ਆਪਾਂ ਲੇਜ਼ ਵਾਲੀ ਚਿਪਸ ਲੈ ਲਈ, ਆਪਾਂ ਬਣਾਈ ਨਹੀਂ ਘਰ, ਤੇ ਜੇ ਟਾਈਮ ਹੋਵੇ ਤਾਂ ਬਣਾ ਸਕਦੇ ਆਪਾਂ। ਥੋੜੀ ਆਪਾਂ ਮੂੰਗਫਲੀ ਦੀਆਂ ਬੀਜਾਂ ਲੈ ਲਈਆਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਸਮਾਨ ਪਾ ਸਕਦੇ, ਨਹੀਂ ਤਾਂ ਇਸ ਤਰ੍ਹਾਂ ਵੀ ਇਹਨੂੰ ਖਾ ਸਕਦੇ ਆ। ਤੇ ਇਹਦੇ ਉੱਤੇ ਆਪਾਂ ਥੋੜਾ ਜਿਹਾ ਨਿੰਬੂ ਨਿਚੋੜਾਂਗੇ। ਤੇ ਬੇਲ ਪੂਰੀ ਦੀ ਤਰ੍ਹਾਂ ਆਪਣਾ ਭੁਜੀਆ ਬਣ ਕੇ ਤਿਆਰ ਹੋ ਗਿਆ।
ਖਾਓ ਤੇ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।